ब्रह्म ज्ञानी की सब उपरे माया अपने तो अनेकां ब्रह्म ज्ञानी पैदा करन वाले निर्मल निर्वैर पूर्ण ब्रह्म ज्ञानी सतगुरु साहब जी ब्रह्म बेते गुरसेवक जी दी सब उपरे सर्वव्यापी महाबसमाद अंत कलावान माया कृपा ही कृपा है पाव कष्ट देन वाले दसन ते भी कृपा ही कृपा कर दे हना यथा पूरन पूरे रहे दयाल सब उपरे होवत कृपाल मान ताना अंतर सिमरन गोपाल सब उपरे होवत कृपाल जिमे परम पूजनीक गुरमुख सनमुख भगत जयदेव साहब जी ने अपने हथ वढ़न वाले संत दुखी महा हत्यारियां ते महा बसमाद कृपा करके सेवा सत्कार करवाया अंग 329 ब्रह्म ज्ञानी ते काछो बुरा न पया ब्रह्म ज्ञानी सगल करीना अनुसार सबदी चरण तूड बने तान मान तान सिर गुरु साहब जी नू अर्पण वाले पूर्ण ब्रह्म ज्ञानी गुरसेवक जी सदा सब ते पूर्ण कृपाल रहिंदे हन यथा सब उपरे होवत कृपाल इसलिए पूर्ण ब्रह्म ज्ञानी गुरसेवक जी तो किसे दा कछ भी बुरा नहीं पया होया हुंदा सब दा भला ही भला करदे हन यथा मन मंदे प्रभु अवगाहिया एह रस भोगण पात साहिया मंदा मूले न उपजियो तरे सची कार लागे जियो सखी परम पूजनीक पूर्ण ब्रह्म ज्ञानी गुरमुख प्यारे भाई महंगा साहब जी आप जी वाहिगुरु महले दसवें जी दे परम पूजनीक परदादे महले पंजवें जी दे नाने महले तीजे जी दे अनन भगत होए हन सतगुर की सेवा सफल है जेको करे चेतो लाए अनुसार आप जी प्रीतम गुरु जी दे लंगर च अत्यंत ही प्रेम नाल रिझ के चेत ला के सब सच्ची सेवा कर दे साध संगे नानक जासो गायो जो प्रभु की आते प्यारी अनुसार सतगुरु साहब जी दी अत्यंत प्यारी सत्संग जी नू सतगुरु अमरदास साहब जी दा स्वरूप ही समझ दे यथा मेले सत्संगत खोजो दसाई वेच संगत हर प्रभु वसै जियो गुरसिखां की हर तूड़े देह हम पापी भी गाते पाहे तपड़ो चाड़े विछाए धूड़ी नाया अनुसार गुरसिखां दी चरण धूड़ च इनान कर दे यथा साध की धूर करहो इसनान साधु पर जाइए कुरबान भावे हर समय लंगर चो सेवा ही सेवा कर दे पर आहार सादा ते बहुत ही घट तो घट शकदे ढिड भुखा रखदे सेवा करदिया स्वास स्वास नाम भी जपदे रहिंदे आप जी ते तन सतगुरु साहब जी दी बहुत ही कृपा सी सेवा करदिया करदिया रात नू सत्संग जी दे बैठन वाले तप्पड़ ते ही पै जांदे सेवा सिमरन च महाबसमाद नहीं रहिंदे सीर भावे बहुत ही लिस्सा हो गया पर फिर भी सतगुरु साहब दा था प्रेम लू लू जो चमक दमक रहा सी सूर चढ़दे छिपदे दा ख्याल ना रहिंदा गुर कै गृह सेवको जो रहै गुर की आज्ञा मन महे सह अंग 330 आपस को कार काछो ना जनावै हरे हरे नाम हृदय साध ध्यावै मानु विचै सतगुर कै पास ते सो सेव के कार्ज रास सेवा करत होए निकामी तिसको होत प्राप्त ते स्वामी अपनी कृपा जेसो आपे करे
नानक सो सेवक गुर की मत ले ए, अनुसार अपना मन गुरु परिषद जी पास बेच के रात दिन सेवा करदिया अपने आप नू कुछ भी ना जनाउंदे। गुरु परिषद जी का हुक्म सी कि जेड़ा लंगर बचे ओ ब्यास च पा देना। एक दिन आप जी ब्यास च लंगर पाउन गए तो उथे चोर बैठे सन, उन्होंने भाई साहब जी नू जूड़ के बरेती च गड़ दिता। सारी रात वाहिगुरु सतगुरु अमरदास साहब दा परम पवित्र नाम जपदे रहे। सवेर नू प्रेमियां ने देखिया के भाई साहब जी लंगर विच नहीं हन, संसे नाल बाहर पालन गए। आप जी नू देख के नमस्कार कीती, छेती छेती बरेती पासे कीती। धन गुरु अमरदास साहब बोले बंधन खोले, चोरा ने चोरी करनी चाही पर नहीं कर सके। मिलके विचारिया आपां वड्डी भारी भुल कीती है जो सतगुरु साहब दे प्यारे सचारे निर्दोष सिख नूं बरेती च गड्डिया है। जो जो तेरे भगत दुखाए ओहो तत्काल तुम मारा, अनुसार आपां सारे ही मारे जावांगे। इस लई धन सतगुरु साहब जी दे चरण कमलां ते पै के दिलों मुआफी मंगीए, जो भी दंड देण ओह भुगतीए। ਇਹ ਵਿਚਾਰ ਕੇ ਸਜੇ ਦੀਵਾਨ ਚ ਗਲ ਚ ਪੱਲਾ ਪਾ ਕੇ ਪੂਰਨ ਸਤਿਗੁਰਾਂ ਦੇ ਸਾਹਮਣੇ ਡੰਡੋਤਾ ਕਰਕੇ ਆਪਣੀ ਭੈੜੀ ਕਰਤੂਤ ਦੱਸੀ। ਗੁਰੂ ਪ੍ਰੇਸ਼ਰ ਜੀ ਨੇ ਭਾਈ ਸਾਹਿਬ ਜੀ ਨੂੰ ਬੁਲਾ ਕੇ ਪੁੱਛਿਆ, ਹੇ ਪਿਆਰੇ ਜੀ, ਆਪ ਜੀ ਨੂੰ ਸਾਰੀ ਰਾਤ ਬੜਾ ਹੀ ਕਸ਼ਟ ਹੋਇਆ, ਇਹ ਦੋਸ਼ੀ ਹਾਜ਼ਰ ਹਨ, ਇਹਨਾਂ ਨੂੰ ਕਿਹੜੀ ਸਜ਼ਾ ਦੇਣੀ ਚਾਹੁੰਦੇ ਹੋ? ਇਹ ਸੁਣ ਕੇ ਜਨਮ ਮਰਨ ਦੁਹੁ ਮਹਿ ਨਾਹੀ, ਜਨ ਪਰਉਪਕਾਰੀ ਆਏ ਬ੍ਰਹਮ ਗਿਆਨੀ ਪਰਉਪਕਾਰ ਮਹਾ। ਬ੍ਰਹਮ ਗਿਆਨੀ ਕੀ ਸਭ ਉਪਰੇ ਮਾਇਆ, ਬ੍ਰਹਮ ਗਿਆਨੀ ਤੇ ਕਾਛੋ ਬੁਰਾ ਨਾ ਭਇਆ। ਅਨੁਸਾਰ ਦੋਵੇਂ ਹੱਥ ਜੋੜ ਸਿਰ ਝੁਕਾ ਕੇ ਰੋਂ ਰੋਂ ਕਰਕੇ ਪੂਰਨ ਪ੍ਰੇਮ ਸਹਿਤ ਬੋਲੇ, ਹੇ ਦੀਨ ਦਇਆਲ ਕਿਰਪਾਲ, ਕਿਰਪਾ ਨੇ ਦੇ ਪੂਰਨ ਖਸਮ ਹਮਾਰੇ, ਆਪ ਜੀ ਦੀ ਸੱਚੀ ਸ਼ਰਨ ਆਏ ਹਨ, ਕਿਰਪਾ ਕਰਕੇ ਬਖਸ਼ ਕੇ ਪੂਰਨ ਸੰਤ ਹੀ ਬਣਾ ਲਵੋ। ਇਹ ਸੁਣ ਕੇ ਕੋਟ ਬ੍ਰਹਮੰਡ ਕੋ ਠਾਕੁਰ ਸਵਾਮੀ ਸਰਬ ਜੀਆਂ ਕਾ ਦਾਤਾ ਰੇ। ਗੁਰੂ ਪ੍ਰੇਸ਼ਰ ਜੀ ਖੂਬ ਹੱਸੇ ਤੇ ਕਿਹਾ, ਧੰਨ ਭਾਈ ਮਹਿੰਗਾ ਜੀ, ਧੰਨ ਭਾਈ ਮਹਿੰਗਾ ਜੀ, ਆਪ ਜੀ ਨੇ ਸਤਿਗੁਰੂ ਸਾਹਿਬ ਜੀ ਦਾ ਮਹਿੰਗਾ ਉਪਦੇਸ਼ ਕਮਾ ਕੇ ਆਪਣਾ ਜਨਮ ਗੁਰ ਚਰਨਾਂ ਚਰਪ ਕੇ ਗੁਰੂ ਜੀ ਦੀ ਸਤਸੰਗਤ ਜੀ ਦੀ ਸੇਵਾ ਸਿਮਰਨ ਕਰਕੇ ਪੂਰਨ ਪ੍ਰਸੰਨਤਾ ਲੈ ਕੇ ਮਹਿੰਗਾ ਬਣਾ ਲਿਆ ਹੈ। ਆਪ ਜੀ ਦੇ ਇਸ ਪਰਉਪਕਾਰ ਕਰਕੇ ਗੁਰੂ ਸੰਗ ਜੀ ਚ ਬੇਅੰਤ ਖੇਮਾ ਸਰੂਪ ਪਰਉਪਕਾਰੀ ਮਹਾਂਪੁਰਸ਼ ਪ੍ਰਗਟ ਹੋਣਗੇ। ਇਹ ਮਹਾਂ ਵਿਸਮਾਦ ਕੌਤੁਕ ਦੇਖ ਕੇ ਗੁਰੂ ਪਿਤਾ ਜੀ ਦੇ ਸੁੰਦਰ ਵਿਸਮਾਦ ਦਰਸ਼ਨ ਕਰਕੇ ਸਤਸੰਗ ਜੀ ਪੂਰਨ ਵਿਸਮਾਦ ਹੋ ਗਏ। ਅੰਗ 331 ਕਬੀਰਾ, ਜਹਾਂ ਗਿਆਨ ਤਹ ਧਾਰਾਮ ਹੈ, ਜਹਾਂ ਝੂਠ ਤਹ ਪਾਪ, ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ ਆਪੇ। ਅਨੁਸਾਰ ਖਿਮਾ ਸੂ ਪੂਰਨ ਬ੍ਰਹਮ ਗਿਆਨੀ ਜੀ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ੁਰ ਵਾਹਿਗੁਰੂ ਸਰੂਪ ਹਨ, ਸੋ ਬ੍ਰਹਮ ਗਿਆਨੀ ਤੇ ਕਾਛੋ ਬੁਰਾ ਨਾ ਪਇਆ, ਪਰਮ ਉੱਚੀ ਸੱਚੀ ਅਵਸਥਾ ਨੂੰ ਕਮਾ ਰਹੇ ਹਨ। ਧੰਨ ਵਾਹਿਗੁਰੂ ਗੁਰੂ ਪ੍ਰੇਸ਼ਰ ਜੀ, ਐਸੇ ਅਨੰਤ ਬ੍ਰਹਮ ਗਿਆਨੀ ਨੂੰ ਪੈਦਾ ਕਰਨ ਵਾਲੇ ਹਨ। ਧੰਨ ਧੰਨ ਸਤਿਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬ੍ਰਹਮ ਗਿਆਨੀ ਸਦਾ ਸਮਦਰਸੀ, ਬ੍ਰਹਮ ਗਿਆਨੀ ਕੀ ਦ੍ਰਿਸ ਤੇ ਅੰਮ੍ਰਿਤੋ ਬਰਸੀ, ਹਰਖ ਸੋਗ ਜਾਕੈ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕ ਤੇ ਤਾਹੇ ਤੈ ਜਾਨ। ਸਹਿਣਸ਼ੀਲ ਸੰਤਨ ਸਮਿਤਰਸ ਦੁਰਜਨ, ਸਾਜਾਂ ਨੂੰ ਦੁਸਟ ਜਾ ਕੇ ਏਕ ਸਮਾਨ। ਅਨੁਸਾਰ ਪੂਰਨ ਬ੍ਰਹਮ ਸਰੂਪ ਪੂਰਨ ਬ੍ਰਹਮ ਗਿਆਨੀ ਸਤਿਗੁਰੂ ਸਾਹਿਬ ਜੀ ਦੁਸ਼ਮਣ ਮਿੱਤਰ ਅਮੀਰ ਗਰੀਬ ਸਭ ਨੂੰ
ਸਦਾ ਸਮਦਰਸ਼ੀ ਇੱਕੋ ਜਿਹੀ ਦ੍ਰਿਸ਼ਟੀ ਨਾਲ ਦੇਖਦੇ ਹਨ। ਇਸ ਲਈ ਬ੍ਰਹਮ ਗਿਆਨੀ ਸਤਿਗੁਰੂ ਸਾਹਿਬਾਨ ਜੀ ਦੇ ਹਾਰੇ ਅੰਮ੍ਰਿਤ ਭਿੰਨੇ ਲੋਇਣਾ ਅਨੁਸਾਰ ਅੰਮ੍ਰਿਤ ਵਿਜੇ ਪਰਮਕਾਰੀ ਨੇਤਰਾਂ ਦੀ ਦ੍ਰਿਸ਼ ਤੇ ਨਿਗਾਹ ਗੁਰਬਾਣੀ ਜੀ ਚੋਂ ਹਰ ਸਮੇਂ ਅੰਮ੍ਰਿਤ ਤੋਂ ਬਰਸੀ ਜਾਂਦਾ ਹੈ। ਭਾਵ ਗੁਰਬਾਣੀ ਕਥਾ ਕੀਰਤਨ ਨਿਤਨੇਮ ਸਾਰੇ ਪਸਾਰੇ ਚ ਰਾਤ ਦਿਨ ਅੰਮ੍ਰਿਤ ਵਰਸਾ ਰਹੇ ਹਨ। ਜਿਵੇਂ ਪਰਮ ਪੂਜਨੀਕ ਸਤਿਗੁਰੂ ਦੂਜੇ ਪਾਤਸ਼ਾਹ ਜੀ ਜਦੋਂ ਸਮਾਧੀ ਤੋਂ ਉੱਠਦੇ ਰੋਗੀਆਂ ਤੇ ਅੰਮ੍ਰਿਤ ਬ੍ਰਹਮ ਦ੍ਰਿਸ਼ਟੀ ਪਾਉਂਦੇ ਸਭ ਰੋਗ ਹੋ ਜਾਂਦੇ। ਯਥਾ ਅਮੇ ਦ੍ਰਿਸ਼ ਤੇ ਸੁਭ ਕਰੈ ਹਰੈ ਅਗ ਪਾਪ ਸਕਲ ਮਲ ਕਾਮ ਕ੍ਰੋਧ ਆਰੋ ਲੋਭ ਮੋਹ ਵਾਸੇ ਕਰੈ ਸਭੈ ਬਲ ਸਦਾ ਸੋਖੋ ਮਾਨੇ ਵਸੈ ਦੋਖੋ ਸੰਸਾਰ ਰਹ ਖੋਵੈ ਗੋਰੋ ਨਾਵ ਨੇ ਦੇ ਦਰਿਆਓ ਜਨਮ ਹਮ ਕਾਲਖ ਧੋਵੈ ਸੋ ਕਹੋ ਟਲ ਗੋਰੋ ਸੇਵੀਐ ਅਹਨੇ ਸੇ ਸਹਜੇ ਸੁਭਾਈ ਦਰਸ਼ਨ ਨੇ ਪਰਸੈ ਗੁਰੂ ਕੈ ਜਨਮ ਮਰਨ ਦੁਖੋ ਜਾਏ ਜਾ ਕੀ ਦ੍ਰਿਸ਼ ਤੇ ਅੰਮ੍ਰਿਤ ਧਾਰ ਕਾਲੁਖੋ ਖਾਨੇ ਉਤਾਰ ਤਿਮਰ ਅਗਿਆਨ ਜਾਹੇ ਦਰਸ਼ ਦੁਆਰ ਬ੍ਰਹਮ ਗਿਆਨੀ ਬੰਧਨ ਤੇ ਮੁਕਤਾ ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ ਪਰਮ ਪੂਜੀ ਕੋ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਿਮਖ ਨਿਮਖ ਠਾਕੁਰ ਨਮਸਕਾਰ ਅਨੁਸਾਰ ਨਿਮਖ ਨਿਮਖ ਨਮਸਕਾਰਾਂ ਨਮਸਕਾਰਾਂ ਹੀ ਨਮਸਕਾਰਾਂ ਕਰਨ ਵਾਲੇ ਪਰਮ ਪੂਜਨੀਕ ਪੂਰਨ ਬ੍ਰਹਮ ਗਿਆਨੀ ਸਹਿ ਧਿਆਨੀ ਬਾਬਾ ਮਤੀ ਦਾਸ ਸਾਹਿਬ ਜੀ ਮੌਤ 84 ਲੱਖ ਜੂਨ ਔਗੁਣ ਹੰਕਾਰ ਵਕਾਰ ਮਹਾਂਪਾਪ ਦੇ ਬੰਧਨ ਤੋਂ ਮੁਕਤਾ ਮੁਕਤ ਹਨ। ਐਸੇ ਪਰਮ ਸ਼ਹੀਦ ਪੂਰਨ ਬਿਸਮਾਦ ਪੂਰਨ ਬ੍ਰਹਮ ਗਿਆਨੀ ਏਕੈ ਰੰਗ ਤਤ ਕੇ ਬੀਤੇ ਗੁਰਸੇਵਕ ਜੀ ਦੀ ਯੋਗਤਾ ਮਰਯਾਦਾ ਨਿਰਮਲ ਉਜਲ ਹੈ। ਆਪ ਜੀ ਅਜੱਪਾ ਜਾਪ ਨਿਰਗੁਣ ਬ੍ਰਹਮ ਜੀ ਦੇ ਸਰਗੁਣ ਸਰੂਪ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੱਚੇ ਚਰਨ ਕਮਲਾ ਯੋਗਤਾ ਜੁੜੇ ਹੋਏ ਦੀ ਲਿਵ ਬਿਰਤੀ ਸੋਚਣੀ ਚਿਤਮਣੀ ਕਰਨੀ ਨਿਰਮਲ ਉਜਲ ਹੈ। ਆਰੇ ਹੇਡਾਂ ਵੀ ਜੁੜੇ ਰਹੇ ਯਥਾ ਕੇਤੈ ਪ੍ਰਕਾਰ ਨ ਟੁੱਟੋ ਪ੍ਰੀਤ ਦਾਸ ਤੇਰੀ ਕੀ ਨਿਰਮਲ ਰੀਤ ਅੰਗ 332 ਮੂੰਹ ਲਾਲਨ ਸਿਉ ਪ੍ਰੀਤ ਬਣੀ ਰਹਾਉ ਤੋਰੀ ਨਾ ਟੁੱਟੈ ਛੋਰੀ ਨਾ ਛੁੱਟੈ ਐਸੀ ਮਾਧੋ ਖਿੰਚ ਤਨੀ ਆਸਾ ਕਰਵਾਤੋ ਭਲਾ ਨ ਕਰਵੜ ਤੇਰੀ ਲਾਗੋ ਗਲੇ ਸੋਨੋ ਬਿਨਤੀ ਮੇਰੀ ਹੋਵਾਰੀ ਮੋਖੋ ਫੇਰੇ ਪਿਆਰੇ ਕਰਵਟੋ ਦੇ ਮੋਖੋ ਕਾਹੇ ਕੋ ਮਾਰੇ ਰਹਾਓ ਜੋ ਤਨ ਚੀਰੇ ਆਂਗੇ ਨ ਮੋਰੋ ਪਿੰਡੋ ਪਰੈ ਤੋ ਪ੍ਰੀਤੇ ਨ ਤੋਰੋ ਹਮ ਤੁਮ ਬੀਚੋ ਪਯੋ ਨਹੀਂ ਕੋਈ ਤੁਮਹਿ ਸੁਕੰਤ ਨਾਰੇ ਹਮ ਸੋਈ ਕਹਾ ਤੋ ਕਬੀਰ ਸੁਨਹੋਰੇ ਲੋਈ ਅਬ ਤੁਮਰੀ ਪਰਤੀਤੇ ਨ ਹੋਈ। ਬ੍ਰਹਮ ਗਿਆਨੀ ਕਾ ਭੋਜਨ ਨੂੰ ਗਿਆਨ ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ ਪਰਮ ਪੂਜਨੀਕ ਧੰਨ ਵਾਹਿਗੁਰੂ ਸੱਚੇ ਸਤਿਗੁਰੂ ਨਾਨਕ ਦੇਵ ਸਤਿਗੁਰੂ ਗ੍ਰੰਥ ਸਾਹਿਬ ਜੀ ਅੰਮ੍ਰਿਤ ਸੁਭਚਨ ਫਰਮਾਉਂਦੇ ਹਨ। ਇੱਕ ਸਰੀਰਕ ਤੇ ਦੂਜਾ ਆਤਮਕ ਭੋਜਨ ਹੈ। ਸਤਿਗੁਰੂ ਸਾਹਿਬ ਜੀ ਤੋਂ ਵਰਸਾਏ ਬ੍ਰਹਮ ਗਿਆਨੀ ਗੁਰਸੇਵਕ ਜੀ ਦਾ ਪੂਰਨ ਬ੍ਰਹਮ ਚ ਦ੍ਰਿੜ ਪ੍ਰਪੱਕ ਧਿਆਨ ਜੁੜਿਆ ਰਹਿੰਦਾ ਹੈ। ਐਸੇ ਪੂਰਨ ਗੁਰਸੇਵਕ ਜੀ ਬ੍ਰਹਮ ਗਿਆਨੀ ਜੀ ਦਾ ਆਤਮ ਤ੍ਰਿਪਤੀ ਲਈ ਏਕੇ ਨਿਰੰਕਾਰੀ ਨਾਮ ਆਧਾਰੇ ਅਨੁਸਾਰ ਆਤਮਕ ਭੋਜਨ ਨੂੰ ਪੂਰਨ ਬ੍ਰਹਮ ਗਿਆਨ ਹੀ ਹੈ। ਜਿਵੇਂ ਬਾਬੇ ਤਾਰੂ ਸਿੰਘ ਸਾਹਿਬ ਜੀ ਦਾ ਖੋਪੜਾ ਲੈਣ ਤੋਂ ਵੀ ਧਿਆਨ ਹੀ ਟੁੱਟਾ
ਬਾਈ ਦਿਨ ਅਫੁਰ ਸਮਾਧੀ ਧਿਆਨ ਚ ਲੀਨ ਬੈਠੇ ਸਿਮਰਨ ਕਰਦੇ ਰਹੇ ਯਥਾ ਗੁਰਮੁਖੇ ਰੋਮੇ ਰੋਮੇ ਹਾਰੇ ਧਿਆਵੈ ਇਕ ਦੂ ਜੀਵੋ ਲਖ ਹੋਹੇ ਲਖ ਹੋਵਹੇ ਲਖ ਵੀਸ ਲਾਖੋ ਲਾਖੋ ਗੇੜਾ ਆਖੀਏ ਏਕ ਨਾਮ ਜਗਦੀਸ ਗੁਰੂ ਸਾਹਿਬਾਨ ਜੀ ਦੇ ਕੂਕਰ ਬਣੇ ਪੂਰਨ ਬ੍ਰਹਮ ਗਿਆਨੀ ਜੀ ਨੂੰ ਧੰਨ ਸਤਿਗੁਰੂ ਗ੍ਰੰਥ ਸਾਹਿਬ ਜੀ ਬਹੁਤ ਹੀ ਉੱਚੀ ਅਵਸਥਾ ਰੋਮ ਰੋਮ ਕਰਕੇ ਜਪਾ ਜਾ ਬਖਸ਼ਦੇ ਹਨ ਸਰੀਰ ਦੇ ਅੰਗਾਂ ਦੀ ਸੁਧ ਭੜਾ ਕੇ ਹਰ ਸਮੇਂ ਤੱਤਾਂ ਚੋਂ ਵੀ ਜਾਪ ਸੁਣਾਉਂਦੇ ਹਨ ਨਿਮਖ ਨਿਮਖ ਠਾਕੁਰ ਨਮਸਕਾਰ ਅਨੁਸਾਰ ਵਾਹਿਗੁਰੂ ਜੀ ਨੂੰ ਨਮਸਕਾਰਾਂ ਹੀ ਨਮਸਕਾਰਾਂ ਹਰ ਸਮੇਂ ਕਰਨ ਦੀ ਬਖਸ਼ਿਸ਼ ਕਰਦੇ ਹਨ ਅੰਦਰ ਬਾਹਰ ਗੁਰਸ਼ਬਦਾਂ ਅਰਥਾਂ ਸਹਿਤ ਸਤਿਗੁਰੂ ਸਾਹਿਬਾਨ ਜੀ ਦੇ ਅਨੇਕਾਂ ਸਰੂਪਾਂ ਦੇ ਸੁੰਦਰ ਦਰਸ਼ਨ ਬਖਸ਼ਦੇ ਹਨ ਅਸੰਖ ਬ੍ਰਹਮੰਡ ਸੂਰਜ ਚੰਦ ਸਭ ਆਕਾਰ ਵਾਹਿਗੁਰੂ ਜੀ ਦੇ ਸਰਗੁਣ ਸਰੂਪ ਤੇ ਨਿਰਗੁਣ ਬ੍ਰਹਮ ਜੀ ਅਨੰਤ ਅਸੰਖ ਪ੍ਰਕਾਸ਼ ਸਹਿਤ ਜਾਪ ਕਰਦੇ ਦਿਖਾਉਂਦੇ ਹਨ ਐਸੀ ਮਹਾ ਬਿਸਮੈ ਬਿਸਮ ਬਿਸਮਾਦ ਅਵਸਥਾ ਬਖਸ਼ਦੇ ਹਨ ਜਿਥੇ ਊਂਗ ਭੁੱਖ ਨਹੀਂ ਹੈ ਜਿਥਾ ਗੁਰਮੁਖੇ ਅੰਤਰ ਸਹਜ ਹੈ ਮਾਨੋ ਚੜਿਆ ਦਸ ਵੈ ਆਕਾਸੇ ਤਿਥੇ ਊਂਗ ਨ ਭੁੱਖ ਹੈ ਹਰੇ ਅੰਮ੍ਰਿਤ ਨਾਮ ਸੁਖ ਵਾਸ ਨਾਨਕੋ ਦੁਖੋ ਸੁਖ ਵਿਆਪਤ ਨਹੀਂ ਜਿਥੇ ਆਤਮ ਰਾਮ ਪ੍ਰਗਾਸੋ ਜਿਥੇ ਸੰਖ ਬ੍ਰਹਮੰਡ ਦੇ ਮਾਲਕ ਜੀ ਦਾ ਰੋਮ ਰੋਮ ਚ ਵਾਸਾ ਹੈ ਉਥੇ ਭੁੱਖ ਕਿਥੇ ਹੈ ਸੁਖ ਮਹਲ ਜਾ ਕੇ ਊਚ ਦੁਆਰੇ ਤਾਂ ਮਹਿ ਵਾਸੇ ਭਗਤ ਪਿਆਰੇ ਅਨੁਸਾਰ ਸੋ ਗੁਰਤਾ ਬਿਰਾਜਮਾਨ ਸਤਿਗੁਰੂ ਸਾਹਿਬ ਜੀ ਬ੍ਰਹਮ ਗਿਆਨੀ ਕਾ ਭੋਜਾਂ ਨੂੰ ਗਿਆਨ ਵਾਲੀ ਬਹੁਤ ਉੱਚੀ ਅਵਸਥਾ ਬਖਸ਼ਦੇ ਹਨ ਬ੍ਰਹਮ ਗਿਆਨੀ ਏਕ ਉਪਰੇ ਆਸ ਬ੍ਰਹਮ ਗਿਆਨੀ ਕਾ ਨਹੀਂ ਬਿਨਾਸ ਅੰਗ 333 ਸੰਸਾਰੀ ਜੀਆਂ ਦੀ ਆਸ ਸੰਬੰਧੀਆਂ ਵੱਡਿਆਂ ਬੰਦਿਆਂ ਤੇ ਹੁੰਦੀ ਹੈ ਪਰ ਗੁਰੂ ਜੀ ਤੋਂ ਭਰੋਸਾ ਏ ਹਰ ਸਮੇਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਖਾਲਸੇ ਜੀ ਨੂੰ ਚੇਤੇ ਕਰਨ ਵਾਲੇ ਧਰਮ ਲਈ ਸਭ ਕੁਝ ਕੁਰਬਾਨ ਕਰਨ ਵਾਲੇ ਆਪਣੇ ਜੈਸੇ ਅਨੇਕਾਂ ਬ੍ਰਹਮ ਗਿਆਨੀ ਸਾਜਨ ਵਾਲੇ ਪੂਰਨ ਬ੍ਰਹਮ ਗਿਆਨੀ ਸੇਵਕ ਜੀ ਦੀ ਏਕ ਵਾਹਿਗੁਰੂ ਜੀ ਉਪਰੇ ਆਸ ਹੁੰਦੀ ਹੈ ਜਥਾ ਕਿਸੀ ਕੋਈ ਕੋਈ ਮੰਨਿਓ ਨਿਮਾਣੀ ਏਕੋ ਤੂੰ ਕਿਉ ਨ ਮਰੀਜੈ ਰੋਏ ਜਾ ਲਾਗੋ ਚੇਤੇ ਨ ਆਵ ਹੀ ਪ੍ਰਭ ਬਾਹ ਪਕਰ ਜੈ ਸੋ ਮਾਰੇਗੇ ਪਾਵਹੋ ਸੋ ਤੁਧ ਜੰਤ ਮਿਲਾਸੇ ਅਵਰ ਓਟ ਮੈਂ ਕੋਈ ਨ ਸੂਝੈ ਇਕ ਹਰ ਕੀ ਓਟ ਮੈਂ ਆਸ ਕਿਸੀ ਤੜਾ ਕੀਆ ਮਿੱਤਰ ਸੁਤ ਨਾਲੇ ਭਾਈ ਕਿਸੀ ਤੜਾ ਕੀਆ ਕੁੜਮ ਸਕੇ ਨਾਲੇ ਜਵਾਈ ਕਿਸੀ ਤੜਾ ਕੀਆ ਸਿਕਦਾਰ ਚੌਧਰੀ ਨਾਲੇ ਆਪਣੇ ਸੁਆਈ ਹਮਾਰਾ ਧੜਾ ਹਾਰੇ ਰਹਿਆ ਸਮਾਈ ਇਸ ਲਈ ਪੂਰਨ ਬ੍ਰਹਮ ਗਿਆਨੀ ਜੀ ਦਾ ਬਿਨਾਸ਼ ਨਾਸ ਨਹੀਂ ਹੁੰਦਾ ਕਿਉਂ ਜੋ ਬੂੰਦ ਦੇ ਸਮੁੰਦਰ ਚ ਲੀਨ ਹੋਣ ਵਾਂਗ ਅਵਿਨਾਸ਼ੀ ਸੁਖ ਆਪਣ ਆਸਨ ਅਵਿਨਾਸ਼ੀ ਬ੍ਰਹਮ ਜੀ ਚ ਲੀਨ ਹੋ ਜਾਂਦੇ ਹਨ ਜਥਾ ਨੇਚਾਲੋ ਸਾਚੋ ਖੁਦਾਏ ਏਕੋ ਖੁਦਾਏ ਬੰਦਾ ਅਵਿਨਾਸ਼ੀ ਹਰ ਕੇ ਸੇਵਕ ਜੋ ਹਾਰੇ ਭਾਏ ਤਿੰਨ ਕੀ ਕਥਾ ਨਿਰਾਰੀ ਰੇ ਆਵਹੇ ਨ ਜਾਹੇ ਨ ਕਬੂ ਮਰਤੇ ਪਾਰ ਬ੍ਰਹਮ ਸੰਗਾਰੀ ਰੇ ਸੰਤ ਤੁਮਾਰੇ ਤੁਮਰੇ ਪ੍ਰੀਤਮ ਤਿੰਨ ਕੋ ਕਾਲ ਨ ਖਾਤੇ ਰੰਗੇ ਤੁਮਾਰੇ ਲਾਲ ਭਏ ਹੈ ਰਾਮ ਨਾਮ ਰਾਸੇ ਮਾਤੇ ਬ੍ਰਹਮ ਗਿਆਨੀ ਕੈ ਗਰੀਬੀ ਸਮਾਹਾ ਧਾਰਨ ਗਗਨ ਨਵਖੰਡ ਮਹੇ ਜੋਤੇ ਸਰੂਪੀ ਰਹਿਉ ਭਾਰੇ ਪਾਨ ਮਥੁਰਾ ਕਛੁ ਭੇਦੋ ਨਹੀਂ ਗੋਰੋ ਅਰਜੁਨ ਪ੍ਰਤਾਖੇ ਹਾਰੇ ਪਰਮ ਪੂਜਨੀਕ ਮਹੱਲਾ ਪੰਜਵਾਂ ਸਾਹਿਬ ਜੀ ਪੂਰਨ ਵਾਹਿਗੁਰੂ
जिस रूप हुंदे हां अपने प्रेमी सिख बच्चियां नूं पाओ भगती दी दात बख्शदे हां। वाहिगुरु जी च लीन करन लई गरीबी गदा हमारी खन्ना सगल देन शारी अत्यंत ही गरीबी कमा के फरमा रहे हन। धन सतगुरु साहिबान जी ते सतगुरु साहिबान जी तो वरोसाए ब्रह्म ज्ञानी ब्रह्म बेते गुरसेवक जी दे अंदर बाहर अनंत ब्रह्मांड अंदर सर्वव्यापी महाविस्मादार अंत कलावान पूर्ण गरीबी ही गरीबी समाहा समाई हुई है। गरीबी दा हर समय समाहा आनंद है। यथा खारा चो खजाना नाम तानो या भगतन की रास खेमा गरीबी आनंद सहज जापत रहे गुणतास खेल है बिगसे आनंद स्यो जा को होत कृपाल सदीव गनीब सुहावने राम नाम गृह माल खेदो न दुख न दान तिह जाको नदरे करी नानक जो प्रपाणया पूरी तिना परी आनंदो गरीबी सा संग जेतो प्रभ चेते आए जाल जाओ यो बडपना माया लपटाए गरीबी गदा हमारी खन्ना सगल रेनु शारी मोहे मस्कीन प्रभु नाम उधार खटन को हारे हारे रोजगार नानको गरीबो बंदा जानो तेरा राखे ले साहेबो प्रभु मेरा ब्रह्म ज्ञानी पारोपकार महा ब्रह्म ज्ञानी कह गरीबी समाहा अनसार लूनू करके गरीबी च लीन सतगुरु साहिबान जी दे सेवक प्रेमी पूर्ण ब्रह्म ज्ञानी तत्वे ते जी दे मन विच परपकार परपराए भाव दसन ते पी परपकार करन दा महा उत्साह है। अंग 334 यथा जन्म मरण दुहु मह नाही जान परपकारी आए जी दान दे भगती लायन ने हर स्यो लैने मिलाए परपकारो नित चितव ते नाही काछो पोच हर नाम दिया गोरे परपकारी तान तन गुरु का पिता माता हो सतगुर अपने को सदा नमस्कारी जेतो मिले हर नाम मैं जाता साखी महान परपकारी तीज तारी पूर्ण ब्रह्म ज्ञानी संत बाबा करम सिंह साहब जी संत लाल सिंह साहब जी दी पलटन 1857 ईस्वी गदर समय दिल्ली पहुंची महान परपकारी बाबे जी बलदी अग चो बंदियां नूं कढ कढ के श्री गुरुद्वारे साहब जी छड्डे आउंदे एक घर नूं अग लगण तो एक माता बूहे अगे खड़ी उची उची चीका मार के निरंकार अगे प्रेम बेनतियां कर रही सी हे वाहिगुरु धन श्री गुरु नानक देव साहब जी दासन दासी गरीबनी दे बच्चे दी अग तों रखिया करो जी जिवें भगत प्रहलाद साहब जी नूं तब दे थम तों रखिया सी। इतने नूं संत महापुरश जी चले गए महान परपकारी तीज तारी संता ने तीज दे के कहा वाहिगुरु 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 कहो। परपकारी बाबे जी ने अपनी पग नाल दो पौड़ियां बन्नियां छोड़े संत लाल सिंह साहब जी ने कहा बाबा जी अगो पूर्ण जोरां ते है चवारे ते ना चढ़ो ब्रह्म ज्ञानी परपकार महा बाबा जी वाहिगुरु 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 जी जप के नह बिलंब धर्मं बिलंब पापं अनुसार बड़े जमाल जलाल मादशाह नाल चवारे चढ़ गए। प्यारे बच्चे नूं चादरे च पा के अपनी कंड मगर बन लिया। धन वाहिगुरु सतगुरु नानक देव साहिब जी धन वाहिगुरु सतगुरु नानक देव साहिब जी जपद्या जपद्या छेती छेती हेठां आ गए। बच्चा माता जी नूं देख के होर किसे नूं अग तों बचाउण लई अगे चले गए। जुग जुग जिउंदे रहो माता जी इसी शान दिंदी दिंदी रजे ही ना
धन वाहिगुरु सतगुरु नानक देव साहब जी, धन सतगुरु साहब जी दे पूर्ण ब्रह्म ज्ञानी परोपकार महापुरुष गुरु सेवक जी भी धन हना।